ਸਾਹਿਬ ਖਾਨ ਦੇ ਘਰ ਦੇ ਵਿੱਚ ਗੁਜ਼ਰ ਗਏ ਮਿਸਰੀ ਅਮੀਰ ਖਾਨ ਉੱਤੇ ਚਬਾਰੇ ਦੇ ਹੋਵੇ ਆਸੇ ਪਾਸੇ ਖੇਡਦੇ ਛੁਆਰ ਵੇਖੇ ਮਿਸਰੀ ਅਮੀਰ ਖਾਨ ਦੇ ਦਿਲ 'ਚ ਪਵਨ ਘਮੇਰੀਆਂ ਚੌਥੇ ਦਿਹਾੜੇ ਹੱਥ ਬੰਨ ਕੇ ਆਖਣ ਲੱਗਾ ਰਾਣੀ ਜੀ ਸੱਚ ਦੱਸ ਤੂੰ ਮੈਨੂੰ ਕਿਵੇਂ ਜਾਣਨੀ ਹੈ ਮਿਸਰੀ ਖਾਨਾ ਮੈਂ ਤੇ ਤੂੰ ਜਾਣਾ ਜਿਵੇਂ ਪੇੜ ਦੇ ਜੰਮੀ ਹੋਏ ਹੁੰਦੇ ਨੀ ਆਵਾੜਾ ਕੇ ਲੱਗਾ ਜੇ ਤੂੰ ਮੇਰੇ ਹੱਥ ਦੀ ਮਾਂ ਬਣੀਏ ਤੂੰ ਹੁਕਮ ਦੇਵੇ ਤਾਂ ਮੈਂ ਵੀ ਛੋੜਾਂ ਵਿੱਚ ਖੇਡਦਾ ਵਸਾਂ ਖੇੜਾ ਖੇ ਲੱਗੀ ਮਿਸਰੀ ਖਾਨ ਜੀ ਤੂੰ ਦਿਹਾੜੀ 15 ਮਾਰ ਕੇ ਆਵੇਂ ਤੇਰੇ ਅੱਗੇ ਉਹ ਕੋਈ ਨਹੀਂ ਕਰਨ ਵਾਲਾ ਜੈਨੇ ਤੇਰਾ ਵਾਲ ਚਾ ਡਿੰਗਾ ਕੀਤਾ ਹੁੰਦੀ ਪਿਛਲੀ ਹਵੇਲੀਓ ਸਾ ਕਢਾ ਦੇ ਤੂੰ ਮਿਸਰੀ ਖਾਨ ਨੂੰ ਅੱਗੇ ਸਾਹ ਖਤਨਿਆ ਕੌਡੀ ਕੌਡੀ ਉਸ ਦਾੜੇ ਕੌਡੀ ਦਾ ਨਾਂ ਕੋਈ ਨਾ ਲੈਣਾ ਆਟਾ ਛੂ ਕਰਕੇ ਲੱਗ ਮਗਰ ਵਹਿਣਾ ਜਿੱਥੇ ਮਿਲਣਾ ਉੱਥਾਂ ਹੀ ਚਾਹ ਕੇ ਠੋਕਣਾ ਮਿਸਰੀ ਅਮੀਰ ਖਾਨ ਦਾ ਪੋਤਨਾ ਛੋਰਾਂ ਦੇ ਵਿੱਚ ਵਹੀ ਕੇ ਬੁਲਾਇਆ ਸਲਾਮ ਅਲੈਕੁਮ ਨੇ ਆਖਿਆ ਵਾ ਅਲੈਕੁਮ ਸਲਾਮ ਛੋਰਾਂ ਪੁੱਛਿਆ ਮਿਸਰੀ ਖਾਨ ਕਿਹਦੇ ਆਖਣ ਲੱਗਾ ਯਾਰ ਖੇਡਣ ਦੀ ਸ਼ੌਂਕ ਨੂੰ ਆਇਆ ਹੈ ਸਲਾਹ ਕੀਤੀ ਆਈ ਨਾ ਚਾਹੋ ਫੱਤੂ ਫਲੰਗੜੀ ਵਸਾਵਿਆ ਕੁਬੜੂ ਤੁਸੀਂ ਬੇਲੀ ਮਿਸਰੀ ਖਾਨ ਦੀ ਖੇਡਣ ਦਾ ਤਾਂ ਸਵਾਦ ਸੀ ਆਖਣ ਲੱਗੇ ਵਾ ਮਿਸਰੀ ਖਾਨਾ ਨਾ ਜਾਣਦੇ ਜੈ ਵੇਲੇ ਤੂੰ ਘਰੋਂ ਤੁਰਿਆ ਤੇਰੀ ਟਿੱਕੀ ਤੇਰੀ ਮਾਂ ਨੂੰ ਅਰਜ਼ਾਈ ਹੋੜ ਕੇ ਤੁਰ ਗਿਆ ਆਖਣ ਲੱਗਾ ਨਾ ਜਾਣਦਾ ਤੁਹਾਡੀਆਂ ਟਿੱਕੀਆਂ ਨੇ ਮੈਂ ਪਕਣਾ ਨਾ ਜਾਣਦਾ ਮੇਰੀ ਟਿੱਕੀ ਹੁੜੀ ਗਈ ਏ ਚੋਰ ਲੱਗ ਮਿਸਰੀ ਖਾਨ ਦੇ ਮਗਰ ਗਿਆ ਆਟਾ ਛੂ ਕਰਕੇ ਨਾ ਮਿਸਰੀ ਖਾਨ ਮਿਲਾਇਆ ਤੇ ਨਾ ਉਸ ਚਾਟ ਮਾਰੀ ਬਹਿ ਕੇ ਆਇਆ ਇੱਕ ਦੂਜੇ ਬਿਆ ਆਖਣ ਲੱਗੇ ਉਹ ਬੇਲੀਆ ਕੁਝ ਨੂੰ ਕੀਤਾ ਆਖਣ ਲੱਗਾ ਯਾਰ ਪੁਰਾਣਾ ਤੂੰ ਸਿੱਖਾ ਬਾਏ ਆਖਣ ਲੱਗੇ ਅੱਗੇ ਤੇਰੇ ਪਿਓ ਦਾਦੇ ਵੀ ਪਿੰਡ ਦੀ ਸ਼ਾਬਾਸ ਕਦੀ ਨਾ ਹੀ ਲਈ ਤੋਏ ਪੈਥੇ ਵੰਜਣਾ ਹਾਲੀ ਵੀ ਆਖਣ ਲੱਗਾ ਹੁਣ ਮੈਂ ਵੈਸਾ ਪਤਾ ਲੱਗ ਲੈ ਮਾਰਾ ਲਾਉਣ ਲਾ ਉਹਨੇ ਛੋੜਾਂ ਤੇ ਘੱਟੇ ਸਾਹ ਖਾਂ ਤੈਰੰਗ ਨਾਲ ਘੱਟਵੇਂ ਲਈ ਵਹਵਾ ਮੈਂ ਮਿਜਰੀ ਗੱਤਾ ਚਾਵਾਂ ਕਹਿੰਦਾ ਬੱਲਿਓ ਤੋ ਚੂਕਣਾ ਆਵਾਂ ਕਹਿੰਦੀ ਬੱਲਿਓ ਤੋ ਬਾਇਓ ਮਿਜਰੀ ਸਭਣਾ ਨੂੰ ਰੰਗ ਲਿਆ ਮਰਦਾਂ ਦੇ ਸਿਆਦਾ ਤੇ ਮਾਦਾ ਦੋ ਗਿੱਲੋ ਦੇ ਮਿਸਰੀ ਸਭਣਾ ਨੂੰ ਰੰਜਿਆ ਉਹ ਆਖਿਨ ਖੇਡਦੇ ਨਾ ਪਰ ਅਕਬਰ ਸ਼ਾਹ ਸੀ ਉਹ ਮਰਦਾਂ ਦੇ ਪਏ ਮਰਦ ਜੋ ਗਿਣਦੇ ਨਾ ਛੁਆਰ ਕੱਠੜੇ ਹੋ ਕੇ ਬਹਿ ਰਿਹਾ ਆਖਣ ਲੱਗੇ ਮਿਸਰੀ ਖਾਨ ਜੀ ਅਸਾਂ ਤੇਰੇ ਨਾਲ ਹਾਸੇ ਬਖੇੜੇ ਚਾਸੇ ਪਰ ਤੂੰ ਸਹੀ ਸਭਾ ਮਸੀਦ ਦੀਆਂ ਵਧਣ ਯਾਰ ਸੱਟਣ ਲੱਗ ਪਿਆ ਏ ਆਵਾੜਾ ਆਖਣ ਲੱਗਾ ਅੱਗੇ ਤਾਂ ਨਹੀਂ ਕਾਵੜ ਚੜੀ ਤਾਂ ਹੁਣ ਚੜ ਵੀ ਆਖਣ ਲੱਗੇ ਮਾਂ ਨਾਲ ਸਨ ਕਾਵੜ ਤਾਂ ਕਾਈ ਨਹੀਂ ਪੀ ਚੜਦੀ ਆਖਣ ਲੱਗੇ ਵੱਤ ਯਾਰ ਔਰਾਂ ਤਾਂ ਖੇਡਣਾ ਹੈ ਭਾਵੇਂ ਸ਼ਾਲਾ ਤੂੰ ਸਾਨੂੰ ਦੂਣਾ ਖੇਡੋ
مصری امیر خان میدان چونیا گا چھوڑ ہک نہ نکلے بدل خان عدل خان امیر خان وزیر خان کو یارہ بھرا ہو ان قلعے قصور دے دمانی پٹھان انہاں دے دادے نو علی مشکل کشا شیر خدا لا فتح دا تھاپڑا وی اور طاقت تے اثر رکھ دیاں مصری امیر خان نال وی جناب امیر علیہ السلام دا وعدہ تو من میدان سوری میں تے نہیں پکڑا جویں ساون ماں دے سراٹے کدی کھبیوں تے کدی سجیو بدل خان آکھن لگا مصری امیر خان جی اسا سن دے رانے چھوڑا نو کھیڈن دیندا یار آکھن لگا تریے دیہاڑے دا پڑیے تہ اک نہیں نکلدا دا تسی آپ سوچ لیو بدل خان آکھن لگا مصری خان جی اسا کدے نال کھیڈنے پر ساڈے ہتھوں کوئی ہتھ لگ ونجی گھر نہ لینو سی آواڑا کھڑا گو بھول گئی پٹھانی دیا پترا کدی باہر دیاں گلاں جوانا چلیاں تے وان کیتیاں نہیں ہمیشہ باہر دیاں گلاں باہر رہ ویندیاں گھر دیاں گھرے رہ ویندیاں پٹھانا ڈکیا اواں نوں تے اواں ڈکیا پٹھانا نوں جے ویلے کھیڈ رہے بدل خان دی بانہ چ اواں پھڑ کے سدے یار بنائے بیلی کہہ رنگ نال بنائے سونے فریاد میرا بستا چمن لٹی جگیا کیتا غیران برباد دے معافی صدقہ تینو اس مظلوم دا واسطا ہے جڑا لٹیا بولے بغداد او بدل کوئی آکھے انصر نو اے ابری نو زندہ باد پٹھان جائے ویلے کھیڈ رہے بدل خان دی بان چ پھد کے اوان سدے یار بنائے دے لیے کان کہ رنگ نال بنن دی منہ بولے میرے وہ تاتے وہ آخن رکھنے تار میں کدی نہ کسی یار یاری امان دے
گئی اماں ہبتایو رات اکبر شاہ جس آج کا سیادہ تیرے کو نہیں دوں مانو ਯਾਰਾਂ ਕੀਤਾ ਮੱਚ ਦੇਵਨ ਵਾਰੋ ਵਾਰੀਆਂ ਮੂੰਹ ਬੁਲੈਂਦੇ ਸੱਚ ਆਖਿਰ ਰੁੱਖ ਨਿਤਾਰ ਲੈ ਹੋਇਆ ਕਰੀ ਨਾ ਕੱਚ ਪਰ ਯਾਰਾਂ ਯਾਰ ਆਵਾਣ ਦੇ ਗਈਆਂ ਮੁਹੱਬਤਾਂ ਰੱਚ ਅਕਬਰ ਸ਼ਾਹ ਇਸ਼ਕ ਆਸ਼ਕਾਂ ਇਸ਼ਕ ਨਹੀਂ ਰਾਂਦਾ ਬਚ ਯਾਰਾਂ ਪਠਾਣਾ ਦੀ ਬਾਂਹ ਚੋਂ ਫਦ ਲਿਆ ਲੈ ਗਿਆ ਘਰ ਗੱਖੇ ਨੂੰ ਆਖਣ ਲੱਗਾ ਰਾਣੀ ਜੀ ਸੱਚ ਦੱਸ ਤੂੰ ਮੇਰੇ ਕੋ ਕਿਵੇਂ ਜਾਣਨੀ ਹੈ ਗੱਖੇੜ ਆਖਣ ਲੱਗੀ ਮਿਸਰੀ ਖਾਨਾ ਮੈਂ ਤੇ ਕੋਈ ਇੰਨੇ ਜਾਣਨੇ ਆ ਜਿਵੇਂ ਪੇਟ ਦੇ ਜੰਮੇ ਹੋਏ ਹੁੰਦੇ ਆਹੜਾ ਖੇਡਦਾ ਤੂੰ ਇੱਕ ਨਾ ਦੇਣ ਤੂੰ ਬਾਰਾਂ ਪੁੱਤਰ ਗਿਣੀ ਬਖੇੜਾ ਖੇਡ ਲੱਗੀ ਬਾਰਾਂ ਤੇ ਬਾਰਾਂ ਚੌਵੀ ਹੋਰ ਲਿਆਵੇਂ ਬੱਖਰ ਦੀ ਦੌਲਤ ਦੁਨੀਆਂ ਉਜੜਦੀ ਨਹੀਂ ਗੱਖੜ ਪਕਾ ਕੇ ਖਵਾਵਾਂ ਤੂੰ ਥੱਕਦੀ ਨਹੀਂ ਬਾਰਾਂ ਗੱਖੜ ਦਾ ਉਹਨੇ ਕਿਆ ਖਵਾਉਂਦੀ ਏ ਮਿਸਰੀ ਖਾਨ ਨੂੰ ਵਹਵਾ ਬਾਰਾਂ ਬਾਲੀਆਂ ਦੇਸ ਲੈ ਯਾਰਾਂ ਸਾਂਝ ਸੁਨੇਰੀਆਂ ਅਤੇ ਬਾਰਾਂ ਬਾਲੀਓ ਦੇਸ ਅਕਬਰ ਸ਼ਾਹ ਕੁਦਰਤ ਤੋਂ ਹਰ ਕੋਈ ਸਿਆਦਾ ਸਹੀ ਮਨ ਸਾਬੇ ਦੌਰ ਕੀਤਾ ਜਾਂ ਸ਼ਾਮ ਦਾ ਟਾਈਮ ਹੋਇਆ ਗੱਖੜ ਸੈਦ ਖਾਨ ਘਰ ਦੇ ਵਿੱਚ ਆਇਆ ਗੱਖੇੜ ਆਖਣ ਲੱਗੀ ਰਾਜਾ ਸੈਦ ਖਾਨ ਜੀ ਮਿਸਰੀ ਖਾਨ ਇੱਕ ਜਵਾਨ ਨਹੀਂ ਹੈ ਤਾਂ ਬਾਰਾਂ ਜਵਾਨ ਹੋ ਗਏ ਨੀ ਆਵਾਣ ਨੂੰ ਤਖ਼ਤ ਮਹਾਦੇ ਲੱਖਣਾ ਖਿੜਦਾ ਦਿਲਤ ਖਿਆਲ ਕਰਕੇ ਰਾਣੀ ਜੀ ਹੋਣੀ ਉਸੇ ਜੋ ਮੇਰੇ ਕਾਦਰ ਦੀ ਮਨ ਬਾਣੀ ਆਵਾਣ ਅਜਾ ਮੈਦਾਨੇ ਪਹਿਲੇ ਉਸਨੂੰ ਕੁਰਾਨ ਸ਼ਰੀਫ ਪੜ੍ਹਾ ਫਿਰ ਉਰਦੂ ਫਾਰਸੀ ਅੰਗਰੇਜ਼ੀ ਦੀਆਂ ਕਿਤਾਬਾਂ ਇਤਨਾ ਤਾਂ ਆਵਾਣ ਜਵਾਨ ਹੋਵੇ ਸੀ ਫਿਰ ਤਖ਼ਤ ਬਹਾੜੇ ਸੋ ਲੱਖਣ ਚਾ ਛੱਡਿਆ ਮੌਲਵੀ ਪਰ ਉੱਥੋਂ ਰਾਵਲ ਪਿੰਡੀ ਦਾ ਮਤ ਇੱਥੋਂ ਦਾ ਮੌਲਵੀ ਫਜ਼ੇਰ ਸਾਨਾ ਓਲੀ ਖੜੋਤੋਵੇ ਮੌਲਵੀ ਛੱਡਿਆ ਛੱਡ ਕੇ ਆਖਣ ਲੱਗੀ ਜੈ ਲੜਕੇ ਨੂੰ ਕੁਰਾਨ ਸ਼ਰੀਫ ਸਾਲ ਚ ਖਤਮ ਕਰੇ ਨਾ ਮੇਰੇ ਮਿਸਰੀ ਖਾਨ ਨੂੰ ਛੇਵੇਂ ਮਹੀਨੇ ਤੇ ਜੈ ਨੂੰ ਛੇਵੇਂ ਮਹੀਨੇ ਮਿਸਰੀ ਖਾਨ ਨੂੰ ਤ੍ਰੀਏ ਮਹੀਨੇ ਨਹੀਂ ਤਾਂ ਆਪਣਾ ਵਲੇਵਾ ਬੰਦ ਰੱਖੀ ਮੌਲਵੀ ਨੂੰ ਜ਼ਿਆਦਾ ਤੋਂ ਜ਼ਿਆਦਾ ਚਿੰਤਾ ਲੱਗ ਗਈ ਮਿਸਰੀ ਅਮੀਰ ਖਾਨ ਨੂੰ ਬਹਾ ਲਿਆ ਦੁਬਿਆਂ ਲੜਕਿਆਂ ਨੂੰ ਆਖਣ ਲੱਗਾ ਤੁਸੀਂ ਕਿਸੇ ਹੋਰ ਕੋਲੋਂ ਪੜ ਲਿਓ ਮੈਂ ਤਹਿਕੀ ਮਿਸਰੀ ਖਾਨ ਤੇ ਮਸੇ ਪੂਰਾ ਸਾਂ ਬਦਲ ਖਾਨ ਆਖਣ ਲੱਗਾ ਮਿਸਰੀ ਅਮੀਰ ਖਾਨ ਜੀ ਅੱਜ ਤਾਈ ਤੇਰੀ ਜਰਾਤ ਨਹੀਂ ਦਿੱਤੀ ਉਹ ਕਿਤਨੀ ਕਿ ਆਖਣ ਲੱਗਾ ਜੀ ਉਹ ਸ਼ਾਲਾ ਜਿਵੇਂ ਤੁਸਾਂ ਪਰਦੇ ਸੀ ਉਹ ਮਿਸਰੀ ਖਾਨ ਵੀ ਇੰਨੇ ਪਰਲੇ ਸੀਏ ਬਦਲ ਖਾਨ ਆਖਣ ਲੱਗਾ ਮਿਸਰੀ ਖਾਨ ਜਿੱਕੀਆਂ ਦਿਲਾਂ ਚ ਰਹਿਣ ਖੁਦਾ ਹਮੇਸ਼ਾ ਜਿੱਕੀਆਂ ਗੱਲਾਂ ਕਰੇਗਾ ਹੈ ਬਦਲ ਖਾਨ ਆਖਣ ਲੱਗਾ ਮਿਸਰੀ ਖਾਨ ਏ ਜਦਾਬ ਜਿਹੜੀ ਸੈਦ ਖਾਨ ਦੀ ਏ ਤੇ ਦੀ ਏ ਅਵਾਣ ਆਖਣ ਲੱਗਾ ਮੈਡੀ ਆਖਣ ਲੱਗੇ ਜੀਆ ਅਵਾਣ ਆਖਣ ਲੱਗਾ ਜੇ ਮੈਡੀ ਜਦਾਬ ਤੇ ਤਾਂ ਚਲੋ ਤੁਹਾਨੂੰ ਵੀ ਖਾਵਾਂ ਲਾਗੋ ਦੀ ਤਰਫ ਤੂੰ ਲੱਗ ਕੇ ਚੜਦੋ ਦੀ ਤਰਫ ਤੇ ਆਏ ਕੁੱਲ ਵੱਛੇ ਕੱਟੇ ਗੱਖੜਾਂ ਦੇ ਇਕੱਠੇ ਚੜਦੇ ਵਤਨ ਬਦਲ ਖਾਨ ਪੁੱਛਿਆ ਮਿਸਰੀ ਅਮੀਰ ਖਾਨ ਜੀ ਇਤਨੇ ਵੱਛੇ ਕੱਟੇ ਕਹਿੰਦੇ ਮਿਸਰੀ ਖਾਨ ਆਖਣ ਲੱਗਾ ਜੀ ਬਾਬੇ ਸੈਦ ਖਾਨ ਦੇ ਸ਼ਰੀਕ ਬਿਰਾਦਾ ਦੇ ਪੋਤੇ ਵੱਛੇ ਕੱਟੇ ਉਹਨਾਂ ਦੇ ਤੇ ਜਦਾਤ ਆਖਣ ਲੱਗੇ ਬਾਬੇ ਸੈਦ ਖਾਨ ਦੀਏ ਬਦਲ ਖਾਨ ਆਖਣ ਲੱਗਾ ਮਿਸਰੀ ਖਾਨ ਜੀ ਸਿਆਣੇ ਆਧਿਮ ਜਾਂ ਫਰੀਏ ਸ਼ਰੀਕ ਦੀ ਧੋਣ ਚ ਗੋਡਾ ਰੱਖੀਏ ਜਦਾ ਸ਼ਰੀਕ ਫਰ ਪਵੀ ਉਹ ਮਿਟਦਾ ਕੋਈ ਨੀ ਉਹ ਮਿਸਰੀ ਖਾਨ
ਇਹ ਵੱਛੀਆਂ ਵੱਛੇ ਕੱਟੀਆਂ ਕੱਟੇ ਲਈ ਵਿਆਂ ਉਸ ਨੇ ਗੱਖੜ ਤੇ ਗੱਖੜੀ ਤੇ ਗੱਖੜ ਕਰੇ ਉਸ ਨੇ ਮਿੰਤਾ ਤੇ ਸਾਰੀਆਂ ਵੱਛੇ ਕੱਟੇ ਤਾਂ ਡਿਤਾ ਹੈ ਆਵਾਣ ਆਖਣ ਲੱਗਾ ਯਾਰ ਕਿਹੜਾ ਵੇਲਾ ਪਏ ਜੋ ਇਹਨਾਂ ਨੇ ਠੋ ਠੋ ਵੱਲ ਲਿਓ ਜਵਾਨ ਮਗਰ ਛੇੜੂ ਰਾਵਲ ਪਿੰਡੀ ਤੇ ਊਂਜਾ ਦੀ ਆਦੀ ਪਾਦੀ ਆ ਮਿਸਰੀ ਅਮੀਰ ਖਾਨ ਮਗਰ ਤ੍ਰੈ ਜਵਾਨ ਛੇੜੂਆਨ ਇੱਕ ਬੋਲਿਆ ਬਿਆਨ ਆਖਣ ਲੱਗਾ ਬੇਲੀਓ ਵੱਛੇ ਕੱਟੇ ਕਿਹਦੇ ਨੇ ਦੂਏ ਆਖਿਆ ਉਹ ਪਵੈਂਦੇ ਟੀਏ ਆਖਿਆ ਵਾ ਤੂੰ ਮਿਸਰੀ ਖਾਨ ਉਸਨੇ ਵੱਛੇ ਕੱਟੇ ਲਈ ਵੈਂਦਾ ਨਜ਼ਦੀਕ ਆਉਣਾ ਆਉਂਦੇ ਜਵਾਨ ਦੇ ਸੱਜੇ ਕੰਨ ਚੋਂ ਫੱਟ ਲਿਆ ਛੇ ਤੇ ਛੇ ਬਾਰਾਂ ਛੇ ਅਠਾਰਾਂ ਕੋਰੜੇ ਇੱਕ ਪਾਸੇ ਅਠਾਰਾਂ ਇੱਕ ਪਾਸੇ ਇਸਨੇ ਤਾਂ ਬਿਆਹ ਪਿੜ ਪਿਆ ਉਸਨੂੰ ਛੋੜ ਦਿੱਤਾ ਤੇ ਬਹਿ ਨੂੰ ਢਾ ਦਿੱਤਾ ਬੇਲੀ ਜਿਹੜਾ ਪ੍ਰਿਆ ਪਿੱਛੇ ਰੇ ਪੰਦਰਾਂ ਕਰਿਆ ਤੇ ਖਲੋ ਗਿਆ ਖਿਣ ਲੱਗਾ ਇਮਾਨ ਨਾਲ ਉੱਛਾ ਕੱਟਾ ਮਿਲਾ ਇੱਕ ਨੂੰ ਇਨਾਮ ਦੇਵਾਂ ਬੇਲੀਆਂ ਦੀ ਇੰਨੀ ਮਿਸਰੀ ਖਾਨ ਆਖਣ ਲੱਗਾ ਕੁਝ ਤੇ ਡੇ ਆਖਣ ਲੱਗਾ ਇਮਾਨ ਨਾਲ ਮੇਰੇ ਕੁਝ ਵੀ ਨਹੀਂ ਕਿਵੇਂ ਵਤਨਾ ਆਖਣ ਲੱਗਾ ਮੈਂ ਤੈਨੂੰ ਪਿਆਰ ਪਿੱਛੇ ਚਾਈ ਨੱਬੀ ਵਤਨਾਂ ਆਖਣ ਲੱਗਾ ਤਾਂ ਵੀ ਤੇਰੇ ਕੁਝ ਹੋਸੇ ਨਾ ਆਖਣ ਲੱਗਾ ਜੇ ਹਜ਼ਾਰ ਨਿੱਕੀ ਕਰਕੇ ਗੱਲ ਪੁੱਛਣਾ ਤਾਂ ਮੇਰੇ ਹਜ਼ਾਰ ਥੋੜੇ ਜੇ ਕਿਤਨੇ ਆਖਣ ਲੱਗਾ ਕੋਈ ਪੰਜ ਸੱਤ ਵੱਛੀਆਂ ਪੰਜ ਸੱਤ ਵੱਛੇ ਚੌਦਾਂ ਪੰਦਰਾਂ ਕੱਟੀਆਂ ਤੇ ਅਠਾਰਾਂ ਵੀਹ ਕੱਟੇ ਮੇਰੇ ਇੰਨੀ ਤੇ ਦੂਏ ਨਾ ਦੋਵਾਂ ਬੇਲੀਆਂ ਦੀ ਹੈ ਨੀ ਕਸੂਰੀ ਕੋਲੋਂ ਸੱਤ ਲੀ ਕੇ ਨੱਕ ਨਾਲ ਖਟੈਂਦਾ ਆਵਾਣ ਨੇ ਸੱਤ ਸੱਤ ਵੀਆਂ ਪਿਆ ਪੂਰਾ ਕੀਤਾ ਆਖਣ ਲੱਗਾ ਘਰ ਨਾ ਆਵਾਂ ਲੈ ਸੋ ਬੇਲੀ ਜਿਹੜਾ ਪਿਛੇੜੇ ਖੜੋਤਾ ਆਖਣ ਲੱਗੇ ਇਹ ਜ਼ਬਾਨ ਦੇ ਬਹੁ ਕੱਚੀ ਐਨੀ ਮੈਨੂੰ ਤਾਂ ਜਿਹੜੀ ਗੱਲ ਆਖੇ ਮੈਂ ਪਕਾ ਲੈਣੀ ਆਖਣ ਲੱਗੇ ਯਾਰ ਘਰ ਨਾ ਲੈਣੋ ਸੀ ਕਿ ਵੱਛੇ ਕੱਟੇ ਮਿਸਰੀ ਖਾਨ ਲੈ ਗਿਆ ਆਖਣ ਲੱਗੇ ਬਹੁਤ ਅੱਛਾ ਆ ਗੱਲ ਤਾਂ ਅਸਾਂ ਵੰਨ ਕੇ ਕਰਨੀ ਐ ਘਰ ਵੜੇ ਮਾਵਾਂ ਪਿੱਛਾ ਬਚੜਾ ਗਏ ਲੱਸੀ ਪਾਣੀ ਟੁੱਕੋ ਲੈਣ ਹਿਕਮ ਦਿਓ ਆਇਤਾ ਆ ਗਏ ਹਿਕ ਬੋਲਿਆ ਆਖਣ ਲੱਗਾ ਮਾਂ ਵੱਛੇ ਕੱਟੇ ਟਿਕਾਣੇ ਲਾ ਕੇ ਆਇਆ ਨਿਯਮ ਦਿਆ ਸੇ ਕਿਤੇ ਆਖਣ ਲੱਗੇ ਜਿਹੜੇ ਗਏ ਆਣ ਕੌਣ ਗਏ ਜਿੰਨਾ ਵਾਲੇ ਆਉਂਦੇ ਕੈਂ ਵਾਲੇ ਆਉਂਦੇ ਆਖਣ ਲੱਗੇ ਮਾਂ ਕੰਬਲੀ ਹੋ ਗਈ ਹੈ ਜਿੰਨਾ ਹੁਣ ਤਾਂ ਸਾਡੀ ਚਮੜੀ ਪਈ ਕੁੱਤੀ ਆਈ ਵੱਛੇ ਕੱਟੇ ਤਾਂ ਉਹ ਲੈ ਗਏ ਨੀ ਆਖਣ ਲੱਗਿਆ ਨੀ ਮਕਪਲੀ ਤੋਂ ਸਾਡੇ ਨਾਲ ਉਹਨਾਂ ਦਾ ਡਰ ਚੋਖਾ ਜਿਸ ਬੇਲੀ ਦਾ ਚੋਖਾ ਜਿਸਾ ਪਿਆ ਸਰਦਾ ਆਖਿਆ ਨਗਾ ਮਾਂ ਕੋਲੋਂ ਵਿਆਹ ਤੋਂ ਇਤਰਾ ਦੜੇ ਪਿਸ਼ਾਬ ਕਰਨੀ ਕੋਈ ਨਾ ਯਾ ਨਿਕਲਣਾ ਸਾਡੇ ਕੋਲੋਂ ਹੁਣ ਗੱਲਾਂ ਪੁੱਛਣੀ ਬਈ ਬੋਲੀ ਆਖਣ ਲੱਗੀ ਉਹ ਨਿਮਕ ਪਲੀ ਤੋਂ ਸ਼ਾਮੀ ਫਲਾਂ ਕੋਈ ਨੀ ਦਾਦਾ ਇਸ ਪਵਣਾ ਤੁਸੀਂ ਸਨ ਵਕਤ ਨਾਲ ਦੱਸੋ ਇੱਕ ਬੋਲਿਆ ਆਖਣ ਲੱਗਾ ਮਾਂ ਤੇਰਾ ਅੰਜੇ ਜੁੱਸਾ ਜ਼ਰੂਰ ਪਿਆ ਕਰਿੰਦਾ ਏ ਚੱਲ ਉਸੇ ਕਾਵੜੇ ਜੱਟ ਬੈਠੋ ਸੀ ਜੈਸੇ ਥਨ ਪਈਆਂ ਕਮਣੀਆਂ ਝਾੜੀਆਂ ਸੂ ਜਲਦੀ ਚਲਾ ਕੀ ਕਰ ਮਤ ਜੱਟ ਦੀ ਕਾਵੜ ਹੇਠਾਂ ਉੱਪਾ ਨਾ ਹੋ ਮੰਨੀ ਮੌਲਾ ਬਈ ਤੋਂ ਨਵਾਜ ਰੱਖੇ ਨਾਲ ਬੱਚਿਆਂ ਦੇ ਵੱਡੀਆਂ ਜ਼ਿੰਦਗੀਆਂ ਜਿਨ੍ਹਾਂ ਦੇ ਪੇਟ ਦੇ ਜੰਮੇ ਹੋਏ ਹੋ ਮੈਨੂੰ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਦਰਦ ਹੁੰਦਾ ਹੈ ਰਲ ਮਿਲ ਕੇ ਦੱਖਣੀ ਪਹੁੰਚਣ ਮਾਂ ਮਿਸਰੀ ਖਾਨ ਦੀ ਕੋਲ ਵਾਂ ਕੇ ਸ਼ਰੀਕੜੀਆਂ ਬਣ ਕੇ ਮਾਰਨ ਤਾਂ ਨਾ ਇੱਥਾਂ ਕਿਆ ਮਿਲੀਆਂ ਦੱਖਣੀਆਂ ਮਿਸਰੀ ਛੋੜੇ ਨੋ ਫਾਟੋ ਤੇ ਹੋਰ ਨਾ ਮਿਸਰੀ ਮਾਣ ਨੂੰ ਤੇ ਨਾ ਕਰਾਉਣਾ ਦੱਖਣੀਆਂ ਜਨ ਅਸੀਂ ਗੱਲ ਮਿਲਾਈਆਂ ਦੱਖਣੀ ਤੂੰ ਦੇ ਮਿਸਰੀ ਨੂੰ ਮਤ ਸਾਡੇ ਖਾਨ ਦਾ ਰਾਤੀ ਆਵਣਾ ਉਹ ਜ਼ਾਲਿਮ ਹੈ ਨੀ ਜੱਟ ਚੱਲ ਹਿੱਲੂ ਖਾਓ ਉਸ ਬੋਟੀਆਂ
پے کتے پیو سرت پر آکھنا مصری خان نو انج نہ کرنا وقت سجے جمے ہویاں پیٹ دیس مصری چھوڑے پھٹ گکھڑی دا اے بیان کرنا گکھڑ دلے سوچیا گکھڑی نو آکھن لگیا تواں اپنا پیٹ دے جمے دا مان اے من خالق نے پلیا پوتھا دتا اے جے اکھ ویلی ڈٹھی ہوندی اک ڈھاڑے سان جنے زبان کیتی ہوندی زبان تو کا چھڑے سوں ورا گکھڑ دا ونے کرے مصری خان دی ماں شریکیاں نال گل کہہ کر رنگ نال کر رہے Thank you.